ਤੁਸੀਂ ਦੇਖ ਰਹੇ ਹੋ ਨਵਰੰਗ ਟੀਵੀ। ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਚੱਕ ਬਿਲਗਾ ਦਾ ਇੱਕ 17 ਸਾਲਾ ਨੌਜਵਾਨ ਕਰਨਦੀਪ ਸਿੰਘ, ਜੋ ਕਿ ਪਿਛਲੇ 7 ਜੁਲਾਈ ਤੋਂ ਲਾਪਤਾ ਹੈ। ਕਰਨਵੀਰ 10 ਪਲੱਸ 2 ਦਾ ਵਿਦਿਆਰਥੀ ਹੈ, ਜੋ ਕਿ ਬੰਗਾ ਦੇ ਜੈਨ ਮਾਡਲ ਸਕੂਲ ਵਿਖੇ ਪੜ੍ਹਦਾ ਹੈ। ਕਰਨਵੀਰ ਕੌਰ ਦੀ ਮਾਤਾ ਨਿਰਲੇਪ ਕੌਰ ਨੇ ਦੱਸਿਆ ਕਿ ਉਹਨਾਂ ਦਾ ਬੇਟਾ 7 ਜੁਲਾਈ ਨੂੰ ਸ਼ਾਮ ਸਮੇਂ ਆਪਣੇ ਕਿਸੇ ਕੰਮ ਲਈ ਲਾਗਲੇ ਪਿੰਡ ਭਰੋਂ ਮਜਾਰਾ ਵਿਖੇ ਗਿਆ ਸੀ, ਪਰ ਮੁੜ ਘਰ ਵਾਪਸ ਨਹੀਂ ਆਇਆ। ਉਹਨਾਂ ਕਿਹਾ ਕਿ ਇਸ ਬਾਬਤ ਉਹਨਾਂ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ SSP ਨੂੰ ਲਿਖਤੀ ਦਰਖਾਸਤ ਵੀ ਦਿੱਤੀ ਹੋਈ ਹੈ, ਜਿਨ੍ਹਾਂ ਨੇ ਉਹਨਾਂ ਦੇ ਬੇਟੇ ਦੀ ਭਾਲ ਲਈ ਬੰਗਾ ਦੇ DSP ਦੀ ਡਿਊਟੀ ਲਗਾਈ ਹੋਈ ਹੈ, ਪਰੰਤੂ ਅਜੇ ਤੱਕ ਉਹਨਾਂ ਦੇ ਬੇਟੇ ਬਾਰੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਾ। ਉਹਨਾਂ ਅਪੀਲ ਕੀਤੀ ਕਿ ਜੇਕਰ ਕਿਸੇ ਨੂੰ ਵੀ ਉਸਦੇ ਬੇਟੇ ਬਾਰੇ ਪਤਾ ਹੋਵੇ ਤਾਂ ਉਹ ਉਸਦੀ ਜਾਣਕਾਰੀ ਉਹਨਾਂ ਤੱਕ ਪਹੁੰਚਾ ਦੇਵੇ, ਤਾਂ ਜੋ ਉਹਨਾਂ ਦਾ ਬੇਟਾ ਉਹਨਾਂ ਨੂੰ ਮਿਲ ਸਕੇ। ਮੇਰਾ ਬੇਟਾ ਜਿਹਦੀ ਉਮਰ 17 ਸਾਲ ਸੀ, ਉਹ 7 ਤਰੀਕ ਸ਼ਾਮ ਨੂੰ ਫਾਰਮ ਭਰਵਾਉਣ ਦੇ ਲਈ ਪਿੰਡ ਚੱਕ ਬਿਲਗਾ ਤੋਂ ਭਰਮਜਰੇ ਲਈ ਗਿਆ ਸੀ, ਜਿਹੜਾ ਕਿ ਭਰਮਜਰੇ ਤੋਂ ਵਾਪਸ ਨਹੀਂ ਆਇਆ। ਆਲੇ ਦੁਆਲੇ ਸਾਰਿਆਂ ਨਾਲ ਸੰਪਰਕ ਕਰਨ 'ਤੇ ਵੀ ਨਹੀਂ ਦਿੱਤਾ। 9417225526 ਮੇਰਾ ਮੋਬਾਈਲ ਨੰਬਰ ਹੈ। ਬੇਟੇ ਕੋਲ ਮੋਬਾਈਲ ਹੈ ਕੋਈ? ਹਾਂਜੀ, ਉਹਦੇ ਕੋਲ ਮੋਬਾਈਲ ਹੈ, ਬਟ ਉਸ ਵਿੱਚ ਉਹ ਹੀ ਆਉਂਦਾ ਹੈ। ਕੋਈ ਪਹਿਲਾਂ ਗੱਲ ਹੋਈ ਉਹ ਜਾਣ ਤੋਂ ਪਹਿਲਾਂ ਜਾਂ ਆਉਂਦੇ? ਨਹੀਂ ਜੀ, ਮੈਂ ਤਾਂ ਚੰਡੀਗੜ੍ਹ ਹੁੰਦੀ ਹਾਂ ਜੀ, ਮੈਨੂੰ ਤਾਂ ਅਗਲੇ ਦਿਨ 8 ਤਰੀਕ ਸਵੇਰੇ ਪਤਾ ਲੱਗ। ਕੋਈ ਘਰ 'ਚ ਗੱਲਬਾਤ ਲੜਾਈ ਹੋਵੇ ਕੁਛ? ਨਹੀਂ, ਕੋਈ ਵੀ ਨਹੀਂ, ਗੱਲ ਵੀ ਨਹੀਂ। ਉਹਦੇ ਫਾਦਰ ਸਾਹਿਬ ਮੇਰੇ ਕੋਲ ਗਏ ਸੀ, ਚੰਡੀਗੜ੍ਹ ਹੀ ਸੀਗੇ ਅਸੀਂ, ਅਤੇ ਸ਼ਾਮ ਨੂੰ ਬਸ ਉਹ ਫਾਰਮ ਭਰਾਉਣ ਦੇ ਲਈ, ਕੋਈ ਸਕੂਲ ਤੋਂ ਫਾਰਮ ਆਇਆ ਸੀਗਾ ਉਹਨੂੰ ਮੈਸੇਜ, ਉਹ ਫਾਰਮ ਭਰਾਉਣ ਦੇ ਲਈ ਪਿੰਡੋਂ ਮੰਮੀ ਨੂੰ ਛੱਡ ਕੇ ਘਰ, ਅਤੇ ਅਸੀਂ ਰੋਡ ਥਾਣੀ ਅੱਗੇ ਨਿਕਲ ਕੇ ਗਿਆ ਜੀ ਫਾਰਮ ਜਾ ਰਹੇ ਨੂੰ। ਉਧਰ ਪਿੰਡ ਦੇ ਸਰਪੰਚ ਬਲਵੰਤ ਸਿੰਘ ਨੇ ਕਿਹਾ ਕਿ ਜੇਕਰ ਕਿਸੇ ਨੂੰ ਕਰਨਵੀਰ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਉਹ 9814532113 'ਤੇ ਸੰਪਰਕ ਕਰ ਸਕਦਾ ਹੈ। ਬੇਨਤੀ ਕਰਦੇ ਹਾਂ ਸਾਰੇ ਆਪਣੇ ਪਬਲਿਕ ਨੂੰ, ਸਾਡੇ ਬੱਚਾ ਜੋ ਕਿ ਉਮਰ ਉਹਦੀ 17 ਸਾਲ, ਕਰਨਵੀਰ ਸਿੰਘ, 7 ਤਰੀਕ ਤੋਂ ਸ਼ਾਮ ਨੂੰ ਲਾਸਟ ਹੋ ਗਿਆ। ਪਿੰਡੋਂ ਸਹੀ ਸਲਾਮਤ ਆਪਣੇ ਨਾਲ ਦੇ ਪਿੰਡ ਭਰਮਜਰੇ ਗਿਆ ਸੀ, ਉੱਥੇ ਵੀ ਨਹੀਂ ਪਹੁੰਚਿਆ, ਅਤੇ ਉਸ ਤੋਂ ਬਾਅਦ ਉਸਦਾ ਫੋਨ ਵੀ ਬੰਦ ਆਉਂਦਾ, ਅਤੇ ਪਰਿਵਾਰ ਸਾਰਾ ਪਰੇਸ਼ਾਨ ਆ, ਸਾਰਾ ਪਿੰਡ ਪਰੇਸ਼ਾਨ ਹੋਇਆ ਆ। ਅਤੇ ਅਸੀਂ ਉਹਨਾਂ ਨੂੰ ਆਪਣੇ ਤੌਰ 'ਤੇ ਸਾਰੇ ਗੁਰਦੁਆਰਾ ਸਾਹਿਬ, ਅਨੰਦਪੁਰ, ਅੰਮ੍ਰਿਤਸਰ, ਆਪਣੇ ਲੁਧਿਆਣਾ ਸਾਈਡ, ਸਾਰੇ ਮੁੰਡੇ ਕਾਲ ਦੇ ਪਰਸੋਂ ਦੇ ਭੱਜੇ ਫਿਰਦੇ ਆ। ਅੱਜ ਵੀ ਆਲੇ ਦੁਆਲੇ ਪਿੰਡਾਂ 'ਚ ਸਰਚ ਕੀਤੀ ਜਾਂਦੀ ਹੈ, ਪੁਲਿਸ ਵੀ ਆਪਣਾ ਸਾਥ ਦੇ ਰਹੀ ਹੈ, ਪਰ ਸਾਨੂੰ ਕੋਈ ਉਹਦਾ ਸੁਰਾਗ ਨਹੀਂ ਮਿਲ ਰਿਹਾ ਕਿਸੇ ਤਰ੍ਹਾਂ ਦਾ ਵੀ, ਅਤੇ ਫੋਨ ਉਹਦਾ ਬੰਦ ਆ। ਜੇ ਕਿਸੇ ਵੀਰ ਨੂੰ ਵੀ ਇਸ ਬਾਰੇ ਪਤਾ ਲੱਗੇ ਤਾਂ ਉਹ ਮੇਰੇ ਵਾਲੇ ਨੰਬਰ 'ਤੇ ਵੀ ਕੰਟੈਕਟ ਕਰ ਸਕਦਾ, 9815432113। ਨਵੀਆਂ ਅਤੇ ਤਾਜ਼ਾ ਤਰੀਨ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡਾ YouTube ਚੈਨਲ ਲਾਈਕ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਅਤੇ ਨਾਲ ਹੀ ਦਬਾਓ ਘੰਟੀ ਦਾ ਬਟਨ।